सत श्री अकाल जी सारिਆਂ ਨੂੰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਆਪਣੇ ਚੈਨਲ ਤੇ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਮੁਬਾਰਕਾਂ ਜੀ ਨਵੇਂ ਸਾਲ ਦੀਆਂ। ਸੋ ਜਿਹੜਾ 2019 ਉਹ ਖਤਮ ਹੋ ਚੁੱਕਿਆ ਤੇ ਜਿਹੜਾ 2020 ਹੈ ਯਾਨੀ ਕਿ 2020 ਹੈ ਜਿਹੜਾ ਸਟਾਰਟ ਹੋ ਚੁੱਕਿਆ। ਸੋ ਮੈਂ ਥੋੜਾ ਜਿਹਾ ਲੇਟ ਹੋ ਗਈ ਵੀਡੀਓ ਬਣਾਉਣ ਨੂੰ, ਥੋੜਾ ਜਿਹਾ ਕੰਮ 'ਚ ਸੀਗੇ ਤੇ ਹੁਣ ਵੀ ਬਾਹਰ ਜਾ ਰਹੇ ਸੀਗੇ। ਸੋ ਇਸ ਕਾਰਨ ਥੋੜਾ ਜਿਹਾ ਲੇਟ ਹੋ ਗਈ ਵੀਡੀਓ ਬਣਾਉਣ ਨੂੰ, ਬਟ ਫਿਰ ਵੀ ਮੈਂ ਆਸ ਕਰਦੀ ਹਾਂ ਵੀ ਜਿਹੜਾ ਇਹ ਨਵਾਂ ਸਾਲ ਹੈ ਜੀ ਤੁਹਾਡੇ ਸਾਰਿਆਂ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਤੁਹਾਡੇ ਸਾਰਿਆਂ ਦਾ ਜਿਹੜਾ ਜੀਵਨ ਹੈ ਖੁਸ਼ੀਆਂ ਨਾਲ ਭਰੇ ਤੇ ਤੁਹਾਡੇ ਸਾਰਿਆਂ ਦਾ ਜਿਹੜੇ ਘਰ ਹੈ ਹੱਸਦੇ ਵਸਦੇ ਰਹਿਣ ਤੇ ਤੁਸੀਂ ਸਾਰੇ ਆਪਣੀ ਲਾਈਫ 'ਚ ਹੋਰ ਵੀ ਜ਼ਿਆਦਾ ਇਸ ਤੋਂ ਜ਼ਿਆਦਾ ਤਰੱਕੀਆਂ ਕਰੋ। ਤੇ ਮੇਰੀ ਜਿਹੜੀ ਆਵਾਜ਼ ਹੈ ਤੁਹਾਡੇ ਤੱਕ ਇਸੇ ਤਰ੍ਹਾਂ ਜਿਹੜਾ ਅਪਣਾਉਣ ਵਾਲਾ ਨਵਾਂ ਸਾਲ ਹੈ ਉਹਦੇ ਵਿੱਚ ਹੈ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਮੈਂ ਤੁਹਾਡੇ ਤੋਂ ਵਧੀਆ ਜਿਹੜੀਆਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੀ ਰਹਾਂ ਨਵੇਂ ਸਾਲ 'ਚ। ਸੋ ਫਿਰ ਤੋਂ ਹੈਪੀ ਨਿਊ ਈਅਰ ਜੀ ਤੁਹਾਨੂੰ ਸਾਰਿਆਂ ਨੂੰ, ਨਵੇਂ ਸਾਲ ਦੀਆਂ ਮੁਬਾਰਕਾਂ। ਤੇ ਬਸ ਥੋੜਾ ਜਿਹਾ ਬਾਹਰ ਜਾ ਰਹੇ ਸੀਗੇ। ਸੋ ਨੈਕਸਟ ਜਿਹੜੀ ਵੀਡੀਓ ਹੈ ਸਰਪ੍ਰਾਈਜ਼ ਵੀਡੀਓ ਤੁਹਾਡੇ ਲਈ ਇਸ ਤੋਂ ਬਾਅਦ ਆਊਗੀ। ਸੋ ਮੈਂ ਕਿਹਾ ਵੀ ਮੈਂ ਥੋੜਾ ਜਿਹਾ ਮਤਲਬ ਤੁਹਾਨੂੰ ਜਿਹੜਾ ਵਿਸ਼ ਕਰਦੇ ਆ, ਫਿਰ ਤੁਸੀਂ ਸਾਰੇ ਜਣੇ ਕਹੋਗੇ ਵੀ ਸਾਨੂੰ ਵਿਸ਼ ਨਹੀਂ ਕੀਤਾ ਦੀਦੀ ਨੇ ਨਵੇਂ ਸਾਲ ਦਾ। ਸੋ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਜੀ ਤੁਸੀਂ, ਬਹੁਤ ਜ਼ਿਆਦਾ ਸਪੋਰਟ ਕਰਦੇ ਹੋ। ਜਦੋਂ ਤੁਹਾਡੇ ਸਾਰਿਆਂ ਦੇ ਕਮੈਂਟ ਆਉਂਦੇ ਨੇ ਮੈਨੂੰ ਬਹੁਤ ਵਧੀਆ ਲੱਗਦਾ। ਤੇ ਜਿਹੜੇ ਮੇਰੇ ਵਿਊਵਰਸ ਨੇ, ਮੇਰੇ YouTube ਫੈਮਿਲੀ ਮੈਂਬਰ ਨੇ ਜਿਹੜੇ ਥੋੜ੍ਹੇ ਜਿਹੇ ਮਤਲਬ ਬਾਹਰ ਵੀ ਬੈਠੇ ਨੇ, ਉਹ ਵੀ ਬਹੁਤ ਜ਼ਿਆਦਾ ਰਿਸਪੌਂਸ ਵਧੀਆ ਦਿੰਦੇ ਨੇ ਤੇ ਵਧੀਆ ਮੈਨੂੰ ਪਿਆਰ ਕਰਦੇ ਨੇ। ਸੋ ਮੇਰੀ ਸਾਰੀ ਫੈਮਿਲੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਨਿਊ ਈਅਰ। ਤੇ ਫਿਰ ਮਿਲਾਂਗੇ ਆਪਾਂ ਨੈਕਸਟ ਵੀਡੀਓ 'ਚ। ਤਦ ਤੱਕ ਲਈ ਤੁਸੀਂ ਆਪਣੇ ਚੈਨਲ ਨਾਲ ਬਣੇ ਰਹੋ ਤੇ ਨੈਕਸਟ ਵੀਡੀਓ ਆਪਣੀ ਆ ਰਹੀ ਹੈ। ਥੈਂਕ ਯੂ ਜੀ, ਧੰਨਵਾਦ।